नमस्कार, टोन चैनल वालों आपका स्वागत। हुण पेश हन चोणियां खबरां। दशहरे के संबंध में कढ़ी गई शोभा यात्रा, ठीकरी पैरे लगाए गए, रेहड़िया फड़िया वालिया धरना लाया अते चक्का जाम किया। हुण खबरां विस्तार नाल। अज शाम जिला मोगा के बाघा पुराणा के रेहड़िया फड़िया वालिया ने मेन चौक में धरना लाया अते चक्का जाम किया। दुकानदारां अते रेहड़ियां वालिया ने सड़कां ते नजायज़ कब्जा किया होया सी। नगर कौंसल ने उन्हां दा समान चुक लिया। गुस्से विच आए रेहड़ियां वालिया ने नगर कौंसल के खिलाफ जम के नारेबाजी की अते मेन चौंक विच चक्का जम किया। अज इत्थे सिविल हस्पताल फगवाड़ा विखे सवेरे 11 बजे के करीब सरदार जोगिंदर सिंह मान जी ने डिजिटल एक्सरे मशीन का उद्घाटन किया। SMO साहब ने दसिया कि इस नाल इलाका वासियों बहुत लाभ होगा। उन्हें दसद्या कहा कि इतने गर्भवती महिलावान के टैसट फ्री किए जाएंगे और होरना लई फीस बाजार नालों घट होगी। मेरा नाम डॉक्टर जसलीन कौर है। मैं इतने रेडियोलॉजिस्ट सिविल हॉस्पिटल फगवाड़ा विखे तैनात हाँ। तो आज साड़ी अल्ट्रासाउंड मशीन स्टार्ट हो गई है। इतने सारे गर्भवती औरतों का स्कैन मुफ्त किया जाता है और बाकी स्कैन महज 200 रुपए किए जाते हैं। थैंक यू। हरिबलास सीनियर रेडियोग्राफर सिविल हस्पताल फगवाड़ा दे दसना चाहता कि साढ़े संस्था विखे डिजिटल एक्सरे सिस्टम आ चुका है, जिन्हों इंस्टॉल करके अज इहदा शुभ उद्घाटन हो गया। इस मशीन के आने नाल जिदा एक्सरे पहला तैयार करने के सानू घंटा सवा घंटा लगता सी, हुण असी 10-15 मिनट के मरीज़ नू एक्सरे करके दे सकते हैं। इहदी क्वालिटी उस एक्सरे नालों बहुत ज़्यादा वधिया है, तो बहुत जल्द तैयार हो सकती है, तो पेशेंट नू बहुत उड़ीक नहीं करनी पैंदी। दूसरा यह हैगा भी ये जिहड़ा प्लांट है तो महंगा है, पर इहदियां जिहड़ियां सेवावां हैगियां ये बहुत जरूरी सीगा, क्योंकि अज की टेक्नोलॉजी मेल खाने लई ये जिहड़ी मशीनरी है ये आनी बहुत लाजमी सीगी। प्राइवेट संस्थावां दे विच भी ये वरत्या जांदा सिस्टम, पर उत्थे इहदे रेट जिहड़े आ 400-500 रुपये लिया जांदा, जबकि सिविल हस्पताल फगवाड़ा विखे इहदा जिहड़ा रेट हैगा सरकारी रेट 120 रुपये प्रति फिल्म हैगा। तो इहदे नाल आम पब्लिक नूं बहुत ज़्यादा सहूलत होएगी, तो ये एक्सरे साफ होण करके मरीज़ की जिहड़ा बीमारी लभण दे विच बहुत सहाई होणगे। एक्सरे की क्वालिटी तुसीं आप ही देख सकते हो कि यह जिहड़ा मैनुअल ढंग दे नाल तैयार किया जाता, तो यह जिहड़ा डिजिटल है, इन्हां दोनों की क्वालिटी दे विच बहुत अंतर है। तो यू देखते हैं सारी डॉक्टर्स आम साढ़े जोड़े मेडिकल स्टाफ हैगा उन्होंने यदा डायग्नोज लभण बहुत ही तकलीफ नहीं होंगी, बहुत ही परेशानी नहीं होंगी। जबकि यह जो एक्सरे है ये कई बार डॉक्टर्स जोड़े डाउट वो प्रगट करते हैं, तो उन्होंने डाउट हो जाता है, नहीं तो होर इनवैसटीगेशन कराने लिए बहर भेजते। इस करके हमने जोड़ा ये टनीक आने डॉक्टर्स उत्थे ही पेशेंट को डायग्नोज कर आसानी होगी। कैबिनेट मंत्री सरदार जोगिंदर सिंह जी मान सिविल हस्पताल फगवाड़ा विखे डिजिटल एक्सरे ते अल्ट्रासाउंड मशीन का उद्घाटन उन्होंने किया 11 बजे। डिजिटल एक्सरे की काफ़ी देर तो इस हस्पताल में जरूरत सी, ते उहदे नाल इत्थे आने वाले मरीजों को काफ़ी लाभ होएगा। इत्थे मैं दसना चाहवागा डिजिटल एक्सरे का जिहड़ा बाहर करीब 300 रुपए का हुंदा, तो सरकारी अस्पताल इत्थे चार्जेस 120 रुपए होणगे, जिस दे विच एक्सरे की काफ़ी कलैरिटी आती है, तो पेशेंट नू नाल दी नाल एक्सरे मिल जाता है। दूजे पासे काफ़ी देर तो साढ़े कोल अल्ट्रासाउंड करन दे माहर डॉक्टर रेडियोलॉजिस्ट नहीं सन, वो भी ज्वाइन कर गए ने रेडियोलॉजिस्ट, तो हुण रैगूलर तौर पर अल्ट्रासाउंड की सहूलत भी फगवाड़ा वासियों मिल गई है। इत्थे मैं दसना चाहवागा बई जिहड़ा जिन्ने भी प्रैगनेंट लेडीज़ ने गर्भवती मावां लई ये जिहड़ी सुविधा बिल्कुल फ्री है, तो आम नागरिक लई किसी होर प्रॉब्लम लई किसी नूं अल्ट्रासाउंड करवाना पैंदा है तो उहदे चार्ज सिर्फ 200 रुपए है, जिहड़ा कि बाहर तकरीबन 600 तों 800 तक हुंदा।
ਅਤੇ ਇਸ ਨਾਲ ਮੈਂ ਸਮਝਦਾ ਬਈ ਜਿਹੜੇ ਇੱਥੇ ਸਿਵਲ ਹਸਪਤਾਲ ਫਗਵਾੜਾ ਵਿਖੇ ਜ਼ਰੂਰਤਮੰਦ ਮਰੀਜ਼ ਉਹਨਾਂ ਨੂੰ ਕਾਫੀ ਲਾਭ ਹੋਵੇਗਾ। ਅਤੇ ਜਿਹੜੀ ਡਿਜੀਟਲ ਐਕਸਰੇ ਦੀ ਮਸ਼ੀਨ ਹੈ ਤਕਰੀਬਨ ਉਹਦੀ ਜਿਹੜੀ ਹੈ 18 ਤੋਂ 20 ਲੱਖ ਰੁਪਏ ਉਹਦੀ ਮੁੱਲ ਹੈ। ਇਹਦੇ ਵਿੱਚ ਅਸੀਂ ਕਾਫੀ ਕੋਸ਼ਿਸ਼ ਕੀਤੀ, ਮਾਨ ਸਾਹਿਬ ਨੇ ਵੀ ਸਾਡੀ ਕਾਫੀ ਮਦਦ ਕੀਤੀ ਅਤੇ ਸਾਡੇ ਸਿਵਲ ਸਰਜਨ ਸਾਹਿਬ ਡਾਕਟਰ ਬਲਵੰਤ ਸਿੰਘ ਉਹਨਾਂ ਨੇ ਵੀ ਕਾਫੀ ਕੋਸ਼ਿਸ਼ਾਂ ਦੇ ਬਾਵਜੂਦ ਮਤਲਬ ਕੋਸ਼ਿਸ਼ਾਂ ਦੇ ਕਾਰਨ ਇਹ ਜਿਹੜੀ ਮਸ਼ੀਨ ਇੱਥੇ ਲੱਗੀ ਹੈ। ਅਤੇ ਮੈਂ ਸਭ ਨੂੰ ਅਪੀਲ ਕਰਦਾ ਵੀ ਜੇ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਹੈ ਡਿਜੀਟਲ ਐਕਸਰੇ ਦੀ ਤਾਂ ਸਿਵਲ ਹਸਪਤਾਲ ਵਿਖੇ ਆ ਕੇ ਕਰਵਾਉਣ ਅਤੇ ਇਸ ਸੁਵਿਧਾ ਦਾ ਲਾਭ ਉਠਾਉਣ। ਧੰਨਵਾਦ। ਦੁਸਹਿਰੇ ਦੇ ਸੰਬੰਧ ਵਿੱਚ ਬਾੜਾ ਪਿੰਡ ਵਿਖੇ ਇਲਾਕਾ ਨਿਵਾਸੀਆਂ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ। ਪੇਸ਼ ਹੈ ਇਸ ਦੀ ਇੱਕ ਰਿਪੋਰਟ। ਗੀਤਾ ਭਵਨ ਤੋਂ ਕੱਢੀ ਗਈ ਜਿਸ ਵਿੱਚ ਬਹੁਤ ਖੂਬਸੂਰਤ ਝਾਕੀ ਸ਼੍ਰੀ ਰਾਮ ਜੀ ਦੇ ਸੰਬੰਧ ਦੇ ਵਿੱਚ ਦੁਸਹਿਰੇ ਦੇ ਸੰਬੰਧ ਦੇ ਵਿੱਚ ਕੱਢੀਆਂ ਗਈਆਂ। ਸਾਰੇ ਹੀ ਨਗਰ ਦੇ ਵਿੱਚ ਪਰਿਕਰਮਾ ਕਰਕੇ ਮੁੜ ਕੇ ਫਿਰ ਆ ਕੇ ਗੀਤਾ ਭਵਨ ਆ ਕੇ ਸਮਾਪਤੀ ਹੋਈ। ਇਸ ਵਿੱਚ ਸਾਰਿਆਂ ਨੇ ਨਗਰ ਵਾਸੀਆਂ ਨੇ ਸਾਥ ਦਿੱਤਾ। ਉਹਦੇ ਵਿੱਚ ਸਾਡੇ ਸਾਡੇ ਸਰਪੰਚ ਸਾਹਿਬ ਰਾਜ ਸਰਵਨ ਸਿੰਘ ਜੀ, ਸਰਪੰਚ ਸਾਹਿਬ ਸਾਡੇ ਸ਼੍ਰੀ ਚੇਅਰਮੈਨ ਜੀ ਸ਼੍ਰੀ ਓਮ ਪ੍ਰਕਾਸ਼ ਜੀ, ਪ੍ਰਧਾਨ ਸਾਡੇ ਸੰਦੀਪ ਕੁਮਾਰ ਜੀ ਅਤੇ ਹੋਰ ਸਾਰੇ ਕਮੇਟੀ ਮੈਂਬਰ ਰਲ ਕੇ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਸੰਪੂਰਨ ਹੋਏ। ਇਸੇ ਤਰ੍ਹਾਂ ਅਸੀਂ ਸਾਰੇ ਨਗਰ ਨੂੰ ਅਪੀਲ ਕਰ ਰਹੇ ਹਾਂ ਕਿ ਅੱਜ ਦੀ ਸ਼ੋਭਾ ਯਾਤਰਾ ਤਾਂ ਸੰਪੂਰਨ ਹੋ ਗਈ, ਇਸ ਤੋਂ ਅੱਗੇ 19 ਤਰੀਕ ਨੂੰ ਦੁਸਹਿਰਾ ਗਰਾਊਂਡ ਵਿਖੇ ਹੋਰ ਵੀ ਬਹੁਤ ਹੀ ਦਿਲ ਖਿੱਚਵੀਆਂ ਝਾਕੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ 19 ਤਰੀਕ ਨੂੰ ਦੁਸਹਿਰਾ ਗਰਾਊਂਡ ਵਿੱਚ ਪਹੁੰਚੋ ਭਾਰੀ ਗਿਣਤੀ ਵਿੱਚ, ਅਤੇ ਦੁਸਹਿਰੇ ਦਾ ਦੁਸਹਿਰਾ ਮਹਾਉਤਸਵ ਦਾ ਰੂਪ ਉਠਾਓ ਅਤੇ ਝਾਕੀਆਂ ਦਾ ਆਨੰਦ ਮਾਣੋ। ਜੈ ਸ਼੍ਰੀ ਅਕਾਲ। ਗੁਰਾਇਆ ਦੇ SHO ਸਰਦਾਰ ਪਰਮਿੰਦਰ ਸਿੰਘ ਨੇ ਰੁੜਕਾ ਖੁਰਦ, ਗੁਹਾਵਰ, ਸੰਗਰੂੰਦੀ ਪਿੰਡਾਂ ਵਿੱਚ ਰਾਤ ਦੀ ਗਸ਼ਤ ਸ਼ੁਰੂ ਕਰ ਦਿੱਤੀ ਹੈ ਅਤੇ ਪਿੰਡਾਂ ਵਿੱਚ ਠੀਕਰੀ ਪਹਿਰੇ ਚਾਲੂ ਕਰਵਾ ਦਿੱਤੇ ਹਨ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖਿਆ ਮੰਤਰੀ ਦੇ ਹਲਕੇ 'ਚ STR ਅਧਿਆਪਕਾਂ ਯੂਨੀਅਨ ਨੇ ਸਾਂਝੇ ਤੌਰ 'ਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਆਪਣੀਆਂ ਹੱਕੀ ਮੰਗਾਂ ਪ੍ਰੀ ਪ੍ਰਾਇਮਰੀ ਕਲਾਸਾਂ ਨੇ ਪੱਕਾ ਗ੍ਰੇਡ ਦਿੱਤਾ ਜਾਵੇ, TET ਪਾਸ ਵਲੰਟੀਅਰ ਅਤੇ ETT ਦੀ ਪੋਸਟ ਦੇ ਪੱਕਾ ਕੀਤਾ ਜਾਵੇ। ਇਸ ਮੌਕੇ 'ਤੇ ਆਗੂਆਂ ਨੇ ਸੰਬੋਧਨ ਕੀਤਾ। ਜ਼ਿਲ੍ਹਾ ਪ੍ਰਧਾਨ ਮੋਗਾ ਸੁਖਵਿੰਦਰ ਕੌਰ, ਸਟਾਟ ਪ੍ਰਧਾਨ ਗਗਨ ਅਬੋਰ, ਦਵਿੰਦਰ ਰਤਨ, ਰਾਮ ਸਿੰਘ ਮਲਕਾ, ਅਵਤਾਰ ਫਰੀਦਕੋਟ, ਨਿਸ਼ਾਨ ਕਪੂਰਥਲਾ, ਜਸਵੀਰ ਅੰਮ੍ਰਿਤਸਰ, ਕੁਲਦੀਪ ਕੌਰ ਅਤੇ EGS AIE STR ਯੂਨੀਅਨ ਨੂੰ ਸਰਕਾਰ ਅਤੇ ਪ੍ਰਸ਼ਾਸਨ ਨੇ 19 ਤਰੀਕ ਦਾ ਅਲਟੀਮੇਟਮ ਦਿੱਤਾ। ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸ਼ਕਤੀ ਪ੍ਰਦਰਸ਼ਨ ਹੋਰ ਉੱਚ ਪੱਧਰ 'ਤੇ ਤੇਜ਼ ਕੀਤਾ ਜਾਵੇਗਾ। ਹਾਏ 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 ਹਾਏ
ਹਾਥੀਆਂ ਦਾ ਜਿਹੜਾ ਜ਼ੋਰ ਸੀ ਉਹ ਪੂਰਾ ਠਾਠਾ ਮਾਰ ਰਿਹਾ ਸੀ। ਸਰਕਾਰ ਨੂੰ ਵੀ ਭਾਜੜਾ ਪਈਆਂ, ਇਹ ਚ ਵੀ ਕੋਈ ਸ਼ੱਕ ਨਹੀਂ। ਤੁਹਾਡੇ ਦਬਾਅ ਦੇ ਸਦਕਾ ਆਪਾਂ ਨੂੰ ਸਿੱਖਿਆ ਮੰਤਰੀ ਵਿਦ ਡਿਪਾਰਟਮੈਂਟ ਪੈਨਲ ਮੀਟਿੰਗ ਜਿਹੜੀ ਹੈ ਬੁੱਧਵਾਰ ਨੂੰ 17 ਤਰੀਕ ਨੂੰ ਸਰ ਕਹਿ ਰਹੇ ਹੈ। ਇਹ ਕਹਿੰਦੇ ਆ ਵੀ ਜਾਂ ਤਾਂ ਤੁਸੀਂ ਟਾਈਪ ਕਰਾ ਲਿਆਓ ਉੱਥੇ, ਸਾਈਨ ਅਸੀਂ ਕਰਾ ਲਾਂਗੇ। ਅੱਜ ਸਾਡੇ ਕੋਲ ਕਹਿੰਦਾ ਇੱਥੇ ਟਾਈਪਿੰਗ ਦਾ ਕੋਈ ਸਿਸਟਮ ਨਹੀਂ ਹੈਗਾ ਤੇ ਦਫ਼ਤਰਾਂ ਦੇ ਵਿੱਚ ਅੱਜ ਛੁੱਟੀ ਹੈ ਸ਼ਨੀਵਾਰ ਕਰਕੇ। ਅਸੀਂ ਇਹ ਫੈਸਲਾ ਕੀਤਾ ਵੀ ਜੇ ਮੁੱਕਰਨਾ ਇਹਨਾਂ ਨੇ ਤਾਂ ਰਿਟਰਨ ਦੇ ਕੇ ਵੀ ਮੁੱਕਰ ਜਾਣਗੇ, ਤੇ ਜੇ ਮੀਟਿੰਗ ਕਰਨ ਤੇ ਆਏ ਤਾਂ ਫਿਰ ਬਿਨਾਂ ਰਿਟਰਨ ਦੇ ਵੀ ਜਿਹੜਾ ਹੈਗਾ ਮੀਟਿੰਗ ਹੋ ਜਾਣੀ ਆ। ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਜੋਸ਼ ਵੇਖ ਕੇ ਇਹ ਮੁੱਕਰਨ ਦਾ ਪੰਗਾ ਲੈਣਗੇ। ਮੈਨੂੰ ਲੱਗਦਾ ਵੀ ਮੀਟਿੰਗ ਆਪਣੀ ਬਹੁਤ ਵਧੀਆ ਤਰੀਕੇ ਨਾਲ ਹੋਊਗੀ, ਤੇ ਜੇ ਨਹੀਂ ਹੋਈ ਤਾਂ ਅਜੇ ਤਾਂ ਆਪਾਂ ਸਟਾਰਟਿੰਗ ਕੀਤੀ ਹੈ। ਇਦੋਂ ਬਾਅਦ ਤੁਹਾਡਾ ਜੋਸ਼ ਜਿਹੜਾ ਉਹ ਠੰਡਾ ਨਹੀਂ ਪੈਣਾ ਚਾਹੀਦਾ, ਤਕੜੇ ਹੋ ਜਾਓ। ਜੇ ਤਾਂ ਮੰਤਰੀ ਸਾਹਿਬ ਮੁੱਕਰਦੇ ਆ ਤਾਂ ਇਸ ਤੋਂ ਬਾਅਦ ਇੱਥੇ ਹੀ ਆਵਾਂਗੇ ਦੁਬਾਰਾ। ਜੇ ਮੀਟਿੰਗ ਹੁੰਦੀ ਹੈ ਤਾਂ ਫਿਰ ਸਿੱਟਾ ਨਹੀਂ ਨਿਕਲਦਾ ਮੀਟਿੰਗ ਦੇ ਵਿੱਚ, ਜਾਂ ਲਾਰਾ ਲੱਪਾ ਲਾਇਆ ਜਾਂਦਾ ਜਾਂ ਵੱਧ ਸਲੂਕੀ ਕੀਤੀ ਜਾਂਦੀ ਹੈ ਜਿਵੇਂ ਹਮੇਸ਼ਾ ਮੰਤਰੀ ਸਾਹਿਬ ਕਰਕੇ ਭੇਜਦੇ ਆ ਅਧਿਆਪਕ ਵਰਗ ਦੇ ਨਾਲ, ਤਾਂ ਫਿਰ ਵੀ ਆਪਾਂ ਇੱਥੇ ਆਵਾਂਗੇ। ਤੇ ਜੇ ਆਪਾਂ ਨੂੰ ਐਂ ਲੱਗਦਾ ਵੀ ਮੰਤਰੀ ਸਾਹਿਬ ਮੁੱਖ ਮੰਤਰੀ ਪੰਜਾਬ ਦੇ ਉੱਤੇ ਗੱਲ ਸਿੱਟਦੇ ਆ ਤਾਂ ਪਟਿਆਲੇ ਲਈ ਮੇਰੀ ਉਹ ਭੈਣੋ ਤੇ ਭਰਾਓ ਕਮਰ ਕੱਸ ਲਓ, ਕਿਉਂਕਿ ਪਟਿਆਲੇ ਜਾ ਕੇ ਜਿਹੜੇ ਮਸਲੇ ਹੱਲ ਹੋਣੇ ਆ ਉਹ ਪੁਖਤਾ ਤਰੀਕੇ ਨਾਲ ਹੋਣੇ ਆ। ਹਿੰਮਤ ਰੱਖੋ, ਜੋਸ਼ ਆਪਦਾ ਐਵੇਂ ਠਾਠਾ ਮਾਰਦਾ ਰਹੇ। ਅੱਜ ਵੀ ਤੁਸੀਂ ਵਧਾਈ ਦੇ ਪਾਤਰ ਹੈ। ਸਾਡਾ ਇੱਕ ਇਸ਼ਾਰਾ ਕਰਨ ਤੋਂ ਮੈਨੂੰ ਪਤਾ ਸੀ ਵੀ ਆਹ ਬੈਰੀਗੇਟਰ ਤੁਸੀਂ ਐਂ ਟੱਪਣੇ ਆ ਜਿਵੇਂ ਆਪਾਂ ਛੋਟੇ ਕੰਧੇ ਕੋਲੋਂ ਟੱਪਦੇ ਹੁੰਦੇ ਆ। ਤੇ ਸਾਥੀ ਕਈ ਮੈਨੂੰ ਬਾਰ ਬਾਰ ਕਹਿ ਵੀ ਰਹੇ ਸੀ ਵੀ ਫੈਸਲਾ ਲਓ ਆਪਾਂ ਬੈਰੀਗੇਟਰ ਟੱਪੀਏ, ਪਰ ਅਸੀਂ ਸਾਡਾ ਜਿਹੜਾ ਅਸੂਲ ਰਿਹਾ ਅੱਜ ਤੱਕ ਪ੍ਰਸ਼ਾਸਨ ਨੂੰ ਤਾਲਮੇਲ ਚ ਲੈ ਕੇ ਚੱਲਣ ਦਾ, ਜੇ ਪ੍ਰਸ਼ਾਸਨ ਸਾਡੇ ਨਾਲ ਵਧੀਆ ਢੰਗ ਨਾਲ ਡੀਲ ਕਰਦਾ ਤਾਂ ਅਸੀਂ ਕਦੇ ਏਦਾਂ ਦੀ ਨੌਬਤ ਨਹੀਂ ਆਉਣ ਦਿੰਦੇ। ਜੇ ਪ੍ਰਸ਼ਾਸਨ ਸਾਡੇ ਨਾਲ ਬਦਸਲੂਕੀ ਕਰਦਾ ਤਾਂ ਫਿਰ ਮੇਰੇ ਹਿਸਾਬ ਨਾਲ ਘਰੇ ਤਾਂ ਤੁਸੀਂ ਵੜੇ ਹੀ ਬੈਠੇ ਹੋ, ਕਿਉਂਕਿ ਕੋਈ ਵੀ ਇੰਨੀ ਨੇੜੇ ਜਾ ਕੇ ਨਹੀਂ ਵੜਨ ਦਿੰਦਾ ਹੁੰਦਾ। ਆਪਾਂ ਨੇੜੇ ਵੜੇ ਬੈਠੇ ਹਾਂ ਤੇ ਹੁਣ ਸੋਫਿਆਂ ਮੰਜਿਆਂ ਤੇ ਬੈੱਡਾਂ ਦੇ ਉੱਤੇ ਆਪਾਂ ਕਬਜ਼ਾ ਕਰਨਾ ਰਹਿ ਗਿਆ ਸੀ, ਤੇ ਜੇ ਥੋੜੀ ਦੇਰ ਪ੍ਰਸ਼ਾਸਨ ਹੋਰ ਨਾ ਸੁਣਦਾ ਤਾਂ ਆਪਾਂ ਉੱਥੇ ਹੁਣ ਕਬਜ਼ਾ ਕਰ ਗਏ ਹੁੰਦੇ। ਤਾਂ ਹੁਣ ਡਿਊਟੀ ਮੈਜਿਸਟਰੇਟ ਸਾਹਿਬ ਇੱਥੇ ਤੁਹਾਡੇ ਨਾਲ ਜਿਹੜਾ ਵਿਸ਼ਵਾਸ ਦਵਾਉਂਦੇ ਆ ਤੁਹਾਨੂੰ ਦੋ ਸ਼ਬਦ ਕਹਿ। ਬਹੁਤ ਹੀ ਪਰਮ ਤੇ ਸਤਿਕਾਰਯੋਗ ਟੀਚਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਅਤੇ ਦੂਰੋਂ ਦੂਰੋਂ ਆਏ ਟੀਚਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੇਰੀ ਡਿਊਟੀ ਲਗਾਈ ਗਈ ਹੈ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਹੈ ਕਿ ਸਿੱਖਿਆ ਮੰਤਰੀ ਸਾਹਿਬ ਸਾਡੀ ਗੱਲ ਨਹੀਂ ਸੁਣਦੇ, ਸਿੱਖਿਆ ਮੰਤਰੀ ਸਾਹਿਬ ਤੁਹਾਡੀਆਂ ਮੰਗਾਂ ਬੜੀ ਪਹਿਲ ਦੇ ਆਧਾਰ ਤੇ ਹਮਦਰਦੀ ਨਾਲ ਵਿਚਾਰ ਕਰ ਰਹੇ ਹਨ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਗੱਲਬਾਤ ਕਰਕੇ ਸਾਰਿਆਂ ਨਾਲ ਅਫਸਰਾਂ ਨਾਲ ਤਾਲਮੇਲ ਕਰਕੇ ਤੁਹਾਡੀ ਮੀਟਿੰਗ 17 ਤਰੀਕ ਨੂੰ 12 ਵਜੇ ਚੰਡੀਗੜ੍ਹ ਫਿਕਸ ਕਰਾਈ ਗਈ ਹੈ। ਤੁਸੀਂ ਆਪਣੇ ਨੁਮਾਇੰਦੇ ਲੈ ਕੇ ਉੱਥੇ ਜਾਓ, ਜਿਹੜੀਆਂ ਤੁਹਾਡੀਆਂ ਯੋਗ ਮੰਗਾਂ ਨੇ, ਜਿਹੜੀਆਂ ਸਹੀ ਮੰਗਾਂ ਨੇ, ਤੁਸੀਂ ਸਰਕਾਰ ਦੇ ਅੱਗੇ ਰੱਖੋ। ਤੁਹਾਡੀਆਂ ਸਾਰੀਆਂ ਮੰਗਾਂ ਲਈ ਉਹ ਜਿੰਨਾ ਵੱਧ ਤੋਂ ਵੱਧ ਹੋਣਗੇ ਹਮਦਰਦੀ ਨਾਲ ਵਿਚਾਰ ਕਰਨਗੇ। ਜੋ ਵੀ ਸੈਕਟਰੀ ਸਾਹਿਬ ਜਾਂ ਮੰਤਰੀ ਸਾਹਿਬ ਤੁਹਾਡੀਆਂ ਮੰਗਾਂ ਪ੍ਰਵਾਨਗੀ ਵਾਸਤੇ, ਉਹ ਆਪਣੇ ਵਿਚਾਰ ਉੱਥੇ ਤੁਹਾਡੀਆਂ ਗੱਲਾਂ ਸੁਣ ਕੇ ਤੁਹਾਨੂੰ ਹੋਣਗੇ। ਹੁਣ ਮੈਂ ਵਿਸ਼ਵਾਸ ਦਿਵਾਉਂਦਾ ਕਿ ਤੁਹਾਨੂੰ ਪਰੇਸ਼ਾਨ ਹੁੰਦੀ, ਜਿਹੜਾ ਮੈਡਮ ਨੇ ਕਿਹਾ ਵੀ ਅਸੀਂ ਕਰਨਾ ਵਾ, ਅਸੀਂ ਹਮੇਸ਼ਾ ਟੀਚਰ ਐਸੋਸੀਏਸ਼ਨ ਜਾਂ ਕੋਈ ਵੀ ਐਸੋਸੀਏਸ਼ਨ ਬੜੀ ਹਮਦਰਦੀ ਨਾਲ ਗੱਲ ਸੁਣੀਦੀ ਆ। ਤੁਸੀਂ ਸਾਡੇ ਜੇ, ਤੁਸੀਂ ਸਾਡੇ ਤੋਂ ਬਾਹਰ ਨਹੀਂ ਜੇ, ਅਸੀਂ ਤੁਹਾਡੇ ਆ, ਤੁਸੀਂ ਸਾਡੇ ਜੇ। ਦੇਖੋ ਜਿਸ ਘਰ ਚ ਕੋਈ ਮੰਗ ਹੁੰਦੀ ਆ ਉਹਦੀ ਮੰਗ ਨੂੰ ਹਰ ਪਰਿਵਾਰ ਦਾ ਜੀ ਬੜੇ ਪਿਆਰ ਨਾਲ ਸੁਣਦਾ ਹੈ। ਇਹੋ ਜਿਹੀ ਕਦੀ ਨੋਬਤ ਨਹੀਂ ਆਉਂਦੀ ਵੀ ਅਸੀਂ ਲੜਾਈ ਝਗੜੇ ਦੇ ਮੂਡ ਚ ਹੁੰਦੇ ਹਾਂ। ਸਰਕਾਰਾਂ ਦੀ ਡਿਊਟੀ ਆ ਵੀ ਤੁਹਾਡੀਆਂ ਮੰਗਾਂ ਨੇ ਸੁਣ ਕੇ ਉਹਨਾਂ ਨੂੰ ਹੱਲ ਕੱਢਣਾ ਹੁੰਦਾ ਹੈ। ਮੈਂ ਫਿਰ ਵਿਸ਼ਵਾਸ ਦਿਵਾਉਂਦਾ, ਪ੍ਰਧਾਨ ਜੀ ਨੇ ਮੈਨੂੰ ਕਿਹਾ ਸੀ ਲਿਖ ਕੇ ਦਵਾ ਦਿਓ, ਅਸੀਂ ਲਿਖਾ ਕੇ ਵੀ ਦਵਾਤਾ ਵਾ ਕਿ ਤੁਸੀਂ ਮੀਟਿੰਗ ਤੇ ਉੱਥੇ ਬੁੱਧਵਾਰ ਜ਼ਰੂਰ ਪਹੁੰਚੋ, ਤੁਹਾਡੀਆਂ ਮੰਗਾਂ ਤੇ ਸਾਰੇ ਵਿਚਾਰ। ਅਸੀਂ ਸ਼ਹੀਦ ਕਿਰਨਜੀਤ ਕੌਰ EGSAISTR ਅਧਿਆਪਕ ਯੂਨੀਅਨ ਦੇ ਜਿਹੜਾ ਅੱਜ ਪ੍ਰੋਗਰਾਮ ਕੀਤਾ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ, ਇਹ ਸਾਡਾ ਜਿਹੜਾ ਪ੍ਰੋਗਰਾਮ, ਸਭ ਤੋਂ ਵੱਡੀ ਮੰਗ ਤਾਂ ਸਾਡੀ ਜਿਵੇਂ ਕਿ ਪਿਛਲੇ ਟਾਈਮਾਂ ਦੀਆਂ ਸਰਕਾਰਾਂ ਨੂੰ ਵੀ ਪਤਾ, 15 ਸਾਲਾਂ ਤੋਂ ਜਿਹੜਾ ਅਸੀਂ ਲਟਕ ਰਹੇ ਹਾਂ ਆਪਣੀਆਂ ਹੱਕੀ ਮੰਗਾਂ ਲਈ। 2003 ਤੋਂ EGS ਅਧਿਆਪਕ, ਇੱਕ ਅਧਿਆਪਕ ਦੇ ਤੌਰ 'ਤੇ ਸਾਰੀਆਂ ਆਪਣੀਆਂ ਕੁਆਲੀਫਿਕੇਸ਼ਨ ਪੂਰੀ ਕਰਨ ਦੇ ਬਾਵਜੂਦ ਵੀ ਜਿਹੜਾ 1000 ਤੋਂ ਪਹਿਲਾਂ ਸ਼ੋਸ਼ਣ ਹੁੰਦਾ ਰਿਹਾ ਅਤੇ ਹੁਣ 5000 ਦੇ ਉੱਤੇ
तीन जाना दे के भी जो शोषण हो रहा तो जोड़ा इन्हें कैप्टन सरकार ने सरकार बनने तो पहला वादा किया अध्यापकों के नाल वो वादा याद कराने इतने जोड़ा है सिक्ख्या मंत्री के हल्के असी आए हैं तो सब तो व्डा जोड़ा इतने कट्ठ असी कर एक कारण यह रहा भी सिक्ख्या मंत्री जोड़ा काम है वह जो करेगा वह बाद दल है पर घट्टो घट अपनी शब्दावली तो कवर करे आपकी शब्दावली कंट्रोल करे जोड़ा अध्यापक वर्ग है वह पढ़िया लिखा एजुकेटड वर्ग है चाहे वह ई जी एस है चाहे वह रमसा वाले है चाहे वह डी टी एफ वाले है किसी भी अध्यापक के खिलाफ जोड़ा सिक्ख्या मंत्री भत्ती शब्दावली वरतद जोड़ा कि इनू शोभा नहीं दिंदी वो जी शब्दावली अपनी सुधार करे उस शब्दावली दे विच ते जिहड़ियां इह जिहड़ियां हक्की मंगां ये उभरदियां रहणगियां ये उदों तक बंद नहीं होणियां जदों तक मसले हल नहीं हो जांदे अध्यापक वर्ग दे ते जे ये सिक्ख्या मंत्री ये भुलेखे पाई बैठे हैगे आ भी असी धमकियों के नाल अध्यापकों चुप करा लेंगे तो जिदा एक सुनामी आती है वो दिन दूर नहीं थोड़े दिनों के अध्यापक वर्ग पंजाब दे विच एक सुनामी लियाऊगा। हुण तक दे समाचार खत्म होए मैनू दिओ इजाजत मैं तुहाडा कृपाल सिंह सीरा।